ਸਲਾਮ ਅਲੈਕਮ ਦੋਸਤੋ, ਮੈਂ ਹਾਂ ਤੁਹਾਡਾ ਮੇਜ਼ਬਾਨ ਅਜਮਲ ਸ਼ਾਹ। ਤੁਸੀਂ ਵੇਖ ਰਹੇ ਨੇ ਅਜਮਲ ਟੀ ਵੀ ਹਾਸਿਲਪੁਰ। ਦੋਸਤੋ, ਅੱਜ ਭਾਈਆਂ ਸੇ ਮਾਸ਼ਾਅੱਲਾ ਪਹਿਲੇ ਵਾਰ ਜੋਟੀ ਲੈ ਕੇ ਆਇਆ। ਮਾਸ਼ਾਅੱਲਾ ਬੜੀ ਬਿਹਤਰੀਨ ਆਪ ਜੋਟੀ ਹੈ ਮਾਸ਼ਾਅੱਲਾ। ਅਤੇ ਤੁਹਾਨੂੰ ਜੋਟੀ ਦੀ ਟੋਟਲ ਡਿਟੇਲ ਦੱਸਣੀ ਹੈ, ਅਤੇ ਇਨਸ਼ਾਅੱਲਾ ਇਹਦੇ ਥੱਲੇ ਦੁੱਧ ਜਿਹੜਾ ਵੀ ਉਹ ਵੀ ਦੱਸਣੇ ਆ, ਅਤੇ ਮਾਲਿਕ ਨਾਲ ਵੀ ਇਨਸ਼ਾਅੱਲਾ ਗੱਲ ਕਰਨੀ ਹੈ ਕਿ ਇਹਦਾ ਰੇਟ ਕਿ ਮੰਗ ਰਹੀ ਹੈ। ਅਤੇ ਗੁਜ਼ਾਰਿਸ਼ ਹੈ ਕਿ ਜਿਹਨਾਂ ਦੋਸਤਾਂ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੋ, ਨਾਲ ਘੰਟੀ ਵੀ ਦਬਾਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਬਆਸਾਨੀ ਪਹੁੰਚਦੀ ਰਹੇ। ਇਹ ਸਾਡੇ ਘਰ ਯਾਨੀ ਕਿ ਖਲੋਤੀ ਪਿਆ ਦੇ ਮੁਹੱਲੇ ਦੇ ਵਿੱਚ ਖਲੋਤੀ ਹੈ, ਕੋਈ ਵਪਾਰੀਆਂ ਦੀ ਨਹੀਂ, ਕੋਈ ਕਿਸੇ ਕਿਸਮ ਦੀ ਨਹੀਂ। ਅਤੇ ਮਾਸ਼ਾਅੱਲਾ ਘਰ ਦੀ ਜੋਟੀ ਹੈ, ਅਤੇ ਮਾਸ਼ਾਅੱਲਾ ਬੜੀ ਨਯਾਬ ਅਤੇ ਬੜੀ ਆਲਾ ਨਸਲ ਦੀ ਹੈ। ਇਹ ਮਾਸ਼ਾਅੱਲਾ ਇਹ ਜੁੱਟ ਕੁਛ ਨਹੀਂ ਹੁੰਦਾ, ਇਹ ਮਾਸ਼ਾਅੱਲਾ ਜੁੱਟ ਤੁਹਾਨੂੰ ਟੋਰ ਫੇਰ ਕੇ ਵਿਖਾ ਦਿਓ। ਮਾਸ਼ਾਅੱਲਾ ਬੜੀ ਆਲਾ ਅਤੇ ਬਿਹਤਰੀਨ ਨਸਲ ਦੀ ਮਾਸ਼ਾਅੱਲਾ। ਅੱਖੀ ਬਿਲਕੁਲ ਕਾਲੀ ਆ, ਮੱਥਾ ਬਿਲਕੁਲ ਬੰਦ ਮੱਥੇ 'ਚ ਪਈ, ਅਤੇ ਮਾਸ਼ਾਅੱਲਾ ਬਹੁਤ ਹੀ ਪਿਆਰੀ ਜਿਸਾਮਤ 'ਚ। ਅਤੇ ਉਹ ਡਰੀ ਹੋਈ ਹੈ, ਪਤਾ ਕੋਈ ਡਾਕਟਰ ਨਾ ਹੋਵੇ, ਕਿਉਂਕਿ ਕਦੇ ਬਾਹਰ ਨਹੀਂ ਨਿਕਲੀ, ਨਾ ਹੀ ਨਾ ਕਦੇ ਟੋਰੀਆਂ ਫੇਰੀਆਂ, ਯਾਨੀ ਕਿ ਵਧੀਆ ਰਹਿ ਜਾਂਦੀਆਂ, ਗਾਰੀ ਹੀ ਹਨ ਪਈਆਂ। ਅਤੇ ਮੂੰਹ ਤਕਰੀਬਨ ਇਹ ਦੁੰਦੀ ਆਉਣੀ ਹੈ, ਜਾਂ ਤਾਂ ਖੀਰੀ, ਦੁੰਦੀ ਖੀਰੀ। ਅੱਛਾ, ਯਾਨੀ ਕਿ ਮਾਲਕ ਕਹਿ ਰਿਹਾ ਕਿ ਯਾਨੀ ਦੁੰਦੀ ਤੋਂ ਚੌਗੀ ਹੋ ਗਈ ਹੈ, ਚਾਰ ਦਿੰਦਾ। ਹਾਂ, ਅਤੇ ਮਾਸ਼ਾਅੱਲਾ ਬਿਲਕੁਲ ਕਲਰ ਮਾਸ਼ਾਅੱਲਾ ਬਿਹਤਰੀਨ, ਜਿਹੜਾ ਉਹਦਾ ਮਾਸ਼ਾਅੱਲਾ ਹਵਾਨਾ ਬੜਾ ਪਿਆਰਾ, ਕਿਸੇ ਡਰਦੀ। ਇਹ ਮਾਸ਼ਾਅੱਲਾ ਬਰੀਕ ਬਰੀਕ ਮਾਸ਼ਾਅੱਲਾ ਮੁੱਠ ਭਰ ਥਾਣੇ ਸੂ ਪੈ। ਮਾਸ਼ਾਅੱਲਾ ਕਦੇ ਮੈਂ ਵੀਡੀਓ ਤਾਂ ਨਹੀਂ ਮੈਂ ਮੱਝਾਂ ਦੀ ਬਣਾਈ, ਪਹਿਲੀ ਦਫਾ ਸ਼ਾਇਦ ਬਣਾ ਰਹੀ ਹਾਂ। ਅਤੇ ਮਾਸ਼ਾਅੱਲਾ ਤੁਸੀਂ ਮੱਥਾ ਵੇਖ ਸਕਦੇ ਨੇ, ਆਹ ਕਾਲੀ ਸਿੰਘ ਮਾਸ਼ਾਅੱਲਾ ਬਿਲਕੁਲ ਮੁੜੇ ਹੋਏ ਸੂ, ਅਤੇ ਬਿਹਤਰੀਨ ਮਾਸ਼ਾਅੱਲਾ ਕੁਆਲਿਟੀ ਹੈ। ਅਤੇ ਇਹ ਥੱਲੇ ਬੱਚਾ, ਇਹ ਕਸ਼ਾ, ਇਹ ਵੀ ਮਾਦੀ ਮਾਸ਼ਾਅੱਲਾ ਕੱਟੀ ਹੈ ਥੱਲੇ, ਜਿਹੜੀ ਸਾੜੀ ਨਸਲ ਇਹ ਕੱਟੀ ਛੱਡਦੇ ਨੇ, ਪਤਾ ਨਹੀਂ ਤੁਸਾਂ ਕੀ ਛੱਡਦੇ ਨੇ ਸ਼ਹਿਰੀ ਜਾਂ। ਇਹ ਮਾਸ਼ਾਅੱਲਾ ਕੱਟੀ ਹੈ ਥੱਲੇ, ਹਾਂ ਮਾਦੀ। ਇਹ ਸਰ ਛੋਟੀ, ਅਗਰ ਕੋਈ ਬਾਈ ਇੱਥੇ ਆ ਕੇ ਵੇਖਣਾ ਚਾਹੇ, ਇਹ ਤਹਿਸੀਲ ਹਾਸਿਲਪੁਰ ਖਲੋਤੀ ਹੈ ਸ਼ਾਹਪੁਰ ਸ਼ਰੀਫ ਵਿੱਚ, ਤਹਿਸੀਲ ਹਾਸਿਲਪੁਰ ਜ਼ਿਲ੍ਹਾ ਬਹਾਵਲਪੁਰ ਲੱਗਦਾ, ਇੱਥੇ ਆ ਕੇ ਵਿੱਚ। ਅਤੇ ਇਹ ਬਾਈ ਦੀ ਛੋਟੀ ਹੈ ਬਾਈ, ਹਾਂ ਬਾਈ, ਕਿੰਨੇ ਦਿਨ ਹੋਏ ਸੂਈ ਨੂੰ? ਕੋਈ ਮਹੀਨਾ ਹੋ ਗਿਆ ਜਨਾਬ, ਮਹੀਨਾ ਸੂਈ ਨੂੰ ਹੋ ਗਿਆ। ਅੱਛਾ, ਇਹ ਪਹਿਲੇ ਵਾਰੇ 'ਚ? ਪਹਿਲੇ ਛੋਟੀ ਪਹਿਲੇ ਸੂਏ। ਅੱਛਾ, ਪਹਿਲੇ ਸੂਏ 'ਚ, ਠੀਕ। ਦੋਸਤੋ, ਪਹਿਲੇ ਵਾਰੇ 'ਚ ਮਾਸ਼ਾਅੱਲਾ ਛੋਟੀ ਤੁਹਾਨੂੰ ਚੈੱਕ ਕਰਾ ਦਿੱਤੀ ਹੈ, ਮਜ਼ੀਦ ਇਹਨਾਂ ਥਣਾ ਥੁੜਾਂ ਦੇ ਕਿਸੇ ਕਿਸਮ ਦਾ ਮਸਲਾ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਉਸ ਤੁਹਾਨੂੰ ਤਸੱਲੀ ਨਾਲ ਚੋਹ 'ਤੇ ਵੀ ਚੁਆਈ ਵੀ ਚੈੱਕ ਕਰਾ ਦੇ ਸੋ ਇਹਦੀ। ਅੱਛਾ, ਟਾਈਮ ਇੱਕ ਟਾਈਮ ਦਾ ਕਿੰਨਾ ਦੋ ਦਿੰਦੀ ਹੈ? ਸੁਬਹਾ 3 ਕਿਲੋ ਦਿੰਦੀ ਇੱਕ ਟਾਈਮ ਦਾ, ਅਗਲੇ ਦੋ ਥਾਣਾਂ ਦਾ, ਪਿਛਲਾਂ ਦਾ, ਅਗਲੇ ਨੂੰ ਦੋ ਨੂੰ ਬੱਚੇ ਲੈ ਆਉਂਦੇ ਨੇ, ਦੋ ਅਗਲੇ ਬੱਚੇ ਲਿਆਉਂਦੇ ਰਹੇ, ਜਿਹੜੇ ਦੋ ਪਿਛਲੇ ਉਹਨਾਂ 'ਚੋਂ 3 ਲੀਟਰ ਦਿੰਦੀ ਹੈ, 3 ਲੀਟਰ। ਅਤੇ ਇੱਕ ਟਾਈਮ ਦਾ, ਇੱਕ ਟਾਈਮ ਦਾ ਤਕਰੀਬਨ ਦੋ ਟਾਈਮ ਦਾ ਕਿੰਨਾ ਦੁੱਧ ਬਣ ਜਾਂਦਾ? 6 ਕਿਲੋ ਹੋ ਗਿਆ ਜੀ, 6 ਕਿਲੋ ਬੱਚੇ ਲਿਆ ਕੇ ਦੋ 6 ਲੀਟਰ ਦੋ 200 ਦੁੱਧ ਦੇ ਪਿਆ, ਯਾਨੀ ਕਿ ਜਿਹੜਾ ਦੁੱਧ ਤੁਹਾਨੂੰ ਉਹ ਹੀ ਦੱਸ ਰਿਹਾ, ਕੋਈ ਵਿੱਚ ਇਹਦੇ ਝੂਠ ਨਹੀਂ ਕਿ ਤੁਸੀਂ ਚੁਆਈ ਚੈੱਕ ਕਰਾਈ ਜਾਵੇ ਤਾਂ ਫਿਰ ਦੁੱਧ ਘੱਟ ਵੱਧ ਹੋਵੇ, ਕੋਈ ਖੁਰਾਕ ਹੈਂ, ਕੋਈ ਕਿਸੇ ਕਿਸਮ ਦੀ ਖੁਰਾਕ ਨਹੀਂ ਖਵਾਈ। ਹਾਂ, ਇਹ 200 ਮੱਕੀ ਖਵਾ ਰਿਹਾ ਨੇ, ਜਿਹੜੀ ਯਾਨੀ ਕਿ ਜਿਹੜੀ ਅੱਜ ਕੱਲ੍ਹ ਛਲੀਆਂ ਕਟਾ ਕੇ ਨਾਲ ਜਿਹੜੀ ਖਵਿੰਦ ਨਾਲ ਤੂੜੀ ਵੀ ਮਿਲਾ ਕੇ ਮੈਂ ਖਵਾ ਰਿਹਾ ਨੇ, ਕੋਈ ਯਾਨੀ ਕਿ ਇਹਨੇ ਖੁਰਾਕ ਨਹੀਂ ਲਾਈ ਹੋਈ ਇਹਨੂੰ, ਵੀ ਜਿਹੜੀ ਖੁਰਾਕ ਨਾਲ ਦੁੱਧ ਦਿੰਦੇ ਨੇ। ਅਤੇ ਇਨਸ਼ਾਅੱਲਾ ਨਸਲ ਮਾਸ਼ਾਅੱਲਾ ਆਲਾ ਨਸਲ ਦੀ ਹੈ, ਚੰਗੀ ਨਸਲ ਦੀ ਹੈ, ਅਤੇ ਇਨਸ਼ਾਅੱਲਾ ਖੁਰਾਕ ਖਵਾਈ ਜਾਵੇ ਅਤੇ ਕੋਈ ਇਹਦਾ ਤਾਉਣ ਕੀਤਾ ਜਾਵੇ, ਤਾਂ ਇਨਸ਼ਾਅੱਲਾ ਚੰਗੀ ਮੈਂ ਹੋ ਸਕਦੀ ਹੈ ਖਸਾਬ। ਅੱਛਾ, ਨੰਬਰ ਦੱਸ ਯਾਦ ਆ, 0300 ਪੂਰਾ, ਹਾਂ 0300 ਪੂਰਾ, 4524 451। ਬਾਈ ਦਾ ਨੰਬਰ ਹੈ ਪਿਆ, ਵਟਸਐਪ ਦਾ ਨੰਬਰ ਨਹੀਂ ਨੇ ਪਿਆ, ਅਗਰ ਤੁਸੀਂ ਵਟਸਐਪ ਵੀ ਆਖੋ ਤੁਹਾਨੂੰ ਇਹ ਵਟਸਐਪ 'ਤੇ ਚੈੱਕ ਕਰਾ ਦੇ ਸੀ। ਅਤੇ ਇਹਦਾ ਰੇਟ ਕੀ ਮੰਗਣਾ? ਰੇਟ ਮਜ਼ੀਦ ਕਰ ਲਵਾਂਗੇ ਜਿਹੜਾ ਬਾਈ ਕਰੇਗਾ ਫੋਨ। ਅੱਛਾ, ਅੱਛੀ ਨਹੀਂ ਰੇਟ ਮੋੜ ਵੀ ਪਿਆਰ ਮੁਹੱਬਤ ਹੈ, ਉਹਨੂੰ ਰੇਟ ਕਰਾਂਗੇ। ਨਹੀਂ ਮੋੜ ਵੀ ਕਿਤਨਾ ਤਕਰੀਬਨ? ਫਿਰ ਵੀ ਕੋਈ, ਚਲੋ ਕੋਈ ਜ਼ਰੀ ਬਾਤ ਨਹੀਂ, ਜਿਹੜਾ ਬਾਈ ਕਰੇਗਾ ਫੋਨ ਆਪੇ ਉਹਨੂੰ ਰਾਬਤਾ ਕਰ ਲਾਂਗੇ, ਮਜ਼ੀਦ ਪਿਆਰ ਮੁਹੱਬਤ ਵਾਲੀ ਗੱਲ ਕਰਾਂਗੇ। ਦੋਸਤੋ, ਰੇਟ ਇਹ ਨਹੀਂ ਦੱਸ ਰਹੀ ਹੈ, ਯਾਨੀ ਕਿ ਰੇਟ ਕਹਿ ਰਹੀ ਹੈ ਕਿ ਜਿਹੜਾ ਬਾਈ ਇਨਸ਼ਾਅੱਲਾ ਰਾਬਤਾ ਕਰ ਸੀ ਉਹਨੂੰ ਚੁਆਈ ਵੀ ਚੈੱਕ ਕਰਾ ਲਿਓ, ਨਾਲ ਰੇਟ ਵੀ ਦੱਸ ਦਿਓ, ਯਾਨੀ ਕਿ ਮਜ਼ੀਦ ਤਸੱਲੀ ਤੁਹਾਨੂੰ ਚੈੱਕ ਕਰਾ ਦਿੱਤੀ ਜਾ ਸੀ। ਅਤੇ ਇਨਸ਼ਾਅੱਲਾ ਨਹੀਂ ਚੱਡੇ ਤਾਂ ਮਾਸ਼ਾਅੱਲਾ ਬਿਹਤਰੀਨ ਨੇ ਸੂ, ਅਤੇ ਅੱਖਾਂ ਵੀ ਮਾਸ਼ਾਅੱਲਾ ਕਾਲੀਆਂ, ਹਰ ਪਾਸੋਂ ਮਾਸ਼ਾਅੱਲਾ ਸਾਫ਼ ਸੁਥਰੀ ਜੋਟੀ ਖਲੋਤੀ। ਦੋਸਤੋ, ਵੀਡੀਓ ਅੱਛੀ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰ ਦੱਸਣਾ ਕਿ ਤੁਹਾਨੂੰ ਇਹ ਜੋਟੀ ਕਿਸ ਤਰ੍ਹਾਂ ਲੱਗੀ।